करके आए ने बड़ा
बड़ा एंजॉय करते हैं। माता जी, माता जी पूरा बहुत रौनक ने बड़े जगह गुरु कृपा कृपा गुरु श्री बख्शी का घट हो जाता है। तुम वैसे पूरा जोर भी लैन चाहिए पता लाओ संगत जी माता जी थोड़े ढिले ने तो बहुत वधिया गजदे ने बड़े हस मुखड़े गुरु साहब की बड़ी कृपा है। सत श्री अकाल श्री बख्शी महाराज मेरे वीर बहुत चंगे ने जो मैं कहना बोर नहीं होंगे तो पंच सौ जी ने आज साहब बड़े मजाकी ने बहुत वधिया बेटा मनजीत सिंह का कुछ किया कुछ खा बहुत हाँ जी असं कहना चाहते कि असं बड़ा इंजॉय किया है जो भी सिख चैनल ने सा ऑर्गनाइज किया है जिदा कोचा होटल जिते आप गए हैं अपने कल करतारपुर गए थे साहब बहुत इंजॉय किया ऑर्गनाइजेशन फंटास्टिक कोई सब कोई गिला शिकवा है बहुत बहुत मैं बस मेरे भरा ने सब कुछ कहता बस जी थैंक यू गुरु नानक देव जी साढ़े अगे पिछे फिर दस नहीं सकते किन्ना किन्ना सानू खुशी हुई आ बाबा जी साढ़े संगत जी है ही इस तरह कल जो गए ना करतारपुर साहब की धरती 18 साल उस जगह से गुरु नानक साहब घूमते रहे जिथे अस गए माता जी बिल्कुल टल कह रहे वाहेगुरु जी का खालसा वाहेगुरु जी की फतेह धन बाबा नानका धन बाबा नानका बोले सोनिहार खालसा वाहेगुरु जी। बहुत खुशी वाली गल है जिथे गुरु नानक साहब की गल आएगी ना उत्थे दसम पातशाह की बख्शा जकारे आने ही आने बख्शिशे गुरु नानक साहब की बड़े सिखां दे विच बड़ा सतगुरां ने बड़ा जोश भरिया बीरस भरिया साढ़े माता जी बहुत चढ़ती कला गलबात बड़ी वधिया ना शुरू से ढिले करके गलबात कर नहीं सकते कोई या ढिले होकर कोई कृपा नहीं लंगर छक लो जब तक ये गलबात करते लंगर छकते मैं लंगर छक थोड़ा जहा एन वाज चंकी गल है कल तुम प्रोग्राम करतारपुर से किया पूरी संगत इंग्लैंड ने पूरा देखा प्रोग्राम थोड़ा अच्छ पूरा देखा तुम भी एन वाज पूरा इंग्लैंड पूरा यूरोप देखता पाया मतलब कि जिस लाहौर के होटल बैग लंगर छकते पे हो अच्छी तुम्हें की कहना चाहोगे बाकी वाहेगुरु जी का खालसा वाहेगुरु जी की फतेह असं तो यही कहने सारी इंग्लैंड आवे इतने भी है ना सानू इन्ना सोहना लग्या हर चीज़ बहुत हर एक चीज़ सानू बहुत चंगी लगी हर चीज़ बहुत चंगी लगी रहना गुरुद्वारा साहब इन्ने चंगे लगे कल असं करतारपुर साहब गए इन्ना मन खुश होया असं सोचा नहीं सी कभी असं करतारपुर साहब जावे संगत के नाल इन्ना सानू उतों प्यार मिले संगत का बहुत प्यार मिले साढ़ा हर एक बंदा रिस्पैक्ट करता साढ़े नाल सारी पुलिस साढ़े अगे पिछे पुलिस तो सानू रील भी डर नहीं सगा इतने किसी चीज़ का खतरा होगा जोड़ा भी टक्कर पाकिस्तानी भरा सानू इन्हें प्यार ना बोलता वे बहुत सोहना तो साढ़े गैसट आए इन्ना इन्हें रिस्पैक्ट वाहेगुरु जी का खालसा वाहेगुरु जी की फतेह अ सारिया संगत ने बेनती करते कि तुम भी सारे जने गुरु के दर्शन ले आओ बहुत सोहना लगा इशनान किया महाराज का गुरु ने देखा चलाया उन्होंने सारा कुछ देखा बड़ा सोहना लगा
ਸਾਨੂੰ ਸਿੱਖ ਚੈਨਲ ਵਾਲਿਆਂ ਨੇ ਵੀ ਸਾਡੀ ਬਹੁਤ ਰਿਸਪੈਕਟ ਕੀਤੀ, ਬਹੁਤ ਪਿਆਰ ਸਾਨੂੰ ਦਿੱਤਾ, ਭਰਾ ਵੀ ਸਾਨੂੰ ਸਾਰੇ ਬਹੁਤ ਭਰਾ ਇੱਥੇ ਮੁਸਲਮਾਨ ਭਰਾ ਵੀ ਬਹੁਤ ਰਿਸਪੈਕਟ ਦਿੰਦੇ ਆ, ਵਾਰ ਵਾਰ ਸਾਨੂੰ ਪੁੱਛਦੇ ਆ ਸਾਡੇ ਬਾਰੇ। ਸਾਨੂੰ ਬੜਾ ਚੰਗਾ ਲੱਗਾ, ਤੁਸੀਂ ਸਾਰੇ ਜਣੇ ਆਵੋ, ਬੱਚਿਆਂ ਨੂੰ ਨਾਲ ਲੈ ਕੇ ਆਵੋ, ਅਸੀਂ ਵੀ ਆਪਣੇ ਬੱਚਿਆਂ ਨੂੰ ਦੱਸਦੇ ਹਾਂ ਕਿ ਬਹੁਤ ਸੋਹਣਾ ਲੱਗਦਾ ਆ ਆਪਣੇ ਧਰਮ ਵਿੱਚ ਪੱਕੇ ਰਹਿਣ ਬੱਚੇ। ਵਾਹਿਗੁਰੂ ਇੱਦਾਂ ਦੀ ਕਿਰਪਾ ਕਰੇ। ਕੱਲ੍ਹ ਹੁਣ ਅਸੀਂ ਬੇਗ ਗੁਰਦੁਆਰਾ ਸਾਹਿਬ ਜਾਣਾ, ਅੱਜ ਸਾਨੂੰ ਸ਼ੋਪਿੰਗ ਵੀ ਕਰਾਈ, ਸਾਰਾ ਕੁਛ ਬਹੁਤ ਸੋਹਣਾ ਲੱਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਸਾਹਿਬ ਦੇ ਜਿੱਥੇ ਗੁਰੂ ਸਾਹਿਬ ਨੇ ਸੱਚਖੰਡ ਪਹਿਲਾਂ ਕੀਤਾ 18 ਸਾਲ, ਬਹੁਤ ਵੇਖ ਕੇ ਦਰਸ਼ਨ ਕਰਕੇ ਬਹੁਤ ਹੀ ਨਾਮ ਪਾਇਆ ਪਰਮਾਤਮਾ ਸਾਡੇ। ਔਰ ਮੈਂ ਜਿੰਨਾ ਯੂਰਪ ਦੇਖਦਾ, ਇੰਗਲੈਂਡ ਦੇਖਦਾ, ਜਿੱਥੇ ਵੀ ਸਿੱਖਾਂ ਦੀ ਆਵਾਜ਼ ਆ ਰਹੀ, ਸੰਗਤਾਂ ਵੇਖ ਕੇ ਜ਼ਰੂਰ ਜਾਓ ਇੱਕ ਵਾਰੀ, ਪਰ ਇਕੱਲੇ ਨਾ ਜਾਓ। ਮੈਂ ਵੀ ਇਕੱਲਾ ਆਇਆ, ਮੇਰਾ ਪਰਿਵਾਰ ਵੀ ਉੱਥੇ ਇੰਗਲੈਂਡ, ਪਰ ਮੈਂ ਪਛਤਾ ਰਿਹਾ, ਮਹਿਸੂਸ ਕਰ ਰਿਹਾ ਨੈਕਸਟ ਟਾਈਮ ਲੈ ਕੇ ਆਊਂ ਮੈਂ ਪਰਿਵਾਰ ਨੂੰ ਨਾਲ ਲੈ ਕੇ। ਬਹੁਤ ਵਧੀਆ ਜੀ। ਤਾਈ ਜੀ ਬਣਾਇਆ ਸਾਰੇ ਇੱਥੇ ਨਾ, ਪਾਕਿਸਤਾਨ ਦਾ ਜਨਮ ਆ ਤੇ ਬਹੁਤ। ਹਾਂਜੀ, ਇਹ ਕਿਹੜੀ ਇੱਕ ਮਿੰਟ ਮੈਨੂੰ ਕਾਲਾ ਨਹੀਂ ਦੱਸਦੇ ਮਾਤਾ ਜੀ, ਕੋਈ ਤੁਸੀਂ ਕਿਹੜੀ ਜਗ੍ਹਾ ਤੇ ਤੁਹਾਡਾ ਜਨਮ ਹੈ? ਪਾਕਿਸਤਾਨ ਪਤਾ ਹੈ, ਲਾਇਲਪੁਰ ਜ਼ਿਲ੍ਹਾ ਜੀ, ਲਾਇਲਪੁਰ ਜ਼ਿਲ੍ਹਾ ਜੀ। ਹਾਂਜੀ, ਬੁੱਢੀ ਪਿੰਡ। ਹਾਂਜੀ, ਇਹ ਸਾਡੇ ਮਾਤਾ ਜੀ ਦੀ ਉਮਰ ਹੈ ਇਸ ਵੇਲੇ 90 ਈਅਰਸ, 90 ਸਾਲ ਦੇ ਹੋ ਗਏ ਨੇ। ਔਰ ਇਸ ਦਾ ਜੰਪ ਵਾਲੇ ਅੱਜ ਕੱਲ੍ਹ ਇੰਗਲੈਂਡ 'ਚ ਰਹਿੰਦੇ ਹਨ, ਬੜੀ ਖੁਸ਼ੀ ਵਾਲੀ ਗੱਲ ਹੈ। ਹਾਂ ਹਾਂ, ਠੀਕ ਹੈ ਠੀਕ ਹੈ। ਮੈਂ ਤਾਂ ਲਾਇਲਪੁਰ ਜ਼ਿਲ੍ਹਾ ਸੀ ਅਤੇ ਪਿੰਡ ਬੁੱਢੇ, ਪਿੰਡ ਬੁੱਢੀਪੁਰ ਸੀ, ਉੱਥੋਂ ਰਹਿਣ ਵਾਸਤੇ ਉੱਥੇ ਜਨਮ ਹੋਇਆ ਸੀ। ਇਸ ਵੇਲੇ ਇੰਗਲੈਂਡ ਪਹਿਲਾਂ ਸਿੱਖਾਂ, ਬਹੁਤ ਖੁਸ਼ੀ ਵਾਲੀ ਗੱਲ ਹੈ। ਆਪਾਂ ਬਜ਼ੁਰਗਾਂ ਨੂੰ ਲੈ ਕੇ ਆਈਏ ਔਰ ਬੜੇ ਖੁਸ਼ ਹੁੰਦੇ ਨੇ ਬਹੁਤ ਆਪਣੀ ਇੱਥੇ ਪਾਕਿਸਤਾਨੀ ਆਵਾਮ ਨੂੰ ਦੇਖ ਕੇ। ਭੈਣ ਜੀ, ਤੁਸੀਂ ਕਹਿ ਦਿਓ ਕਿ ਸਿੱਖ ਚੈਨਲ ਦਾ ਬਹੁਤ ਬਹੁਤ ਥੈਂਕ ਯੂ ਸਾਨੂੰ ਇੱਥੇ ਲੈ ਕੇ ਆਏ, ਸਾਨੂੰ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ। ਬਹੁਤ ਧੰਨਵਾਦ ਜੀ, ਬਹੁਤ ਵਧੀਆ ਗੱਲ ਕੀਤੀ ਭੈਣ ਜੀ ਰਾਣੇ ਕਿਸਾਨ ਨੇ। ਅੱਜ ਕੱਲ੍ਹ ਟਰੈਕਟਰ ਬਹੁਤ ਟੁੱਟ ਗਏ ਨੇ, ਕਿਉਂਕਿ ਖਰਚੇ ਪੂਰੇ ਨਹੀਂ ਹੁੰਦੇ ਸੰਗਤਾਂ ਨੇ, ਆਪਾਂ ਹੀ ਕਰਨਾ ਗੌਰਮੈਂਟ ਦਾ ਖਰਚਾ ਅਤੇ ਕਿਸ ਗੌਰਮੈਂਟ ਨੂੰ ਹਿੱਸਾ ਪਾਉਣ ਲਈ। ਆਪਾਂ ਇਹੀ ਸਵਾਲ ਪੁੱਛਦੇ ਹਾਂ ਵੀ ਤੁਹਾਨੂੰ ਇੱਥੇ ਆ ਕੇ ਕਿਸ ਤਰ੍ਹਾਂ ਲੱਗਾ? ਹਾਂ, ਮੈਂ ਇਹ ਨਹੀਂ ਕਹਿ ਸਕਦਾ ਵੀ ਕਿਸ ਤਰ੍ਹਾਂ ਲੱਗਾ, ਮੈਂ ਇਹੀ ਕਹਿ ਸਕਦਾ ਵੀ ਇਹ ਸਾਡੇ ਛੋਟੇ ਹੁੰਦੇ ਦਾ ਸੁਪਨਾ ਸੀਗਾ ਜਿਹੜਾ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ, ਗੁਰੂਆਂ ਜੀ ਨੇ ਸਾਡਾ ਸੁਪਨਾ ਸਾਕਾਰ ਕੀਤਾ। ਅਸੀਂ ਉਸ ਜਿਸ ਥਾਂ ਬਾਰੇ ਅਸੀਂ ਜਦੋਂ ਵੀ ਅਰਦਾਸ ਕਰਦੇ ਹਾਂ, ਜਿਹੜੇ ਗੁਰਦੁਆਰਿਆਂ ਦੇ ਅਸੀਂ ਨਾਮ ਲੈਂਦੇ ਹਾਂ, ਯਾਦ ਕਰਦੇ ਹਾਂ, ਉਹਨਾਂ ਗੁਰਦੁਆਰਿਆਂ ਦਾ ਸਾਨੂੰ ਦਰਸ਼ਨ ਕਰਨ ਦਾ ਸੁਨਹਿਰੀ ਮੌਕਾ ਮਿਲ ਰਿਹਾ। ਅਤੇ ਮੈਂ ਜਿੱਥੇ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅਸੀਂ ਕੋਟ ਧੰਨਵਾਦ ਕਰਦੇ ਹਾਂ, ਉੱਥੇ ਅਸੀਂ ਜਿਹੜੇ ਆਪਣੇ ਸਿੱਖ ਚੈਨਲ ਦੇ ਨਾਲ ਨਿਸ਼ਾਨ ਗਿੱਲ, ਕੈਮ ਸਿੰਘ ਅਤੇ ਸਿੱਖ ਚੈਨਲ ਸਾਰੀ ਦਾ ਸਟਾਫ, ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਰਾਹੀਂ ਅਸੀਂ ਆਏ ਹਾਂ। ਅਤੇ ਮਤਲਬ ਉਹਦੇ ਜਿਹੜਾ ਜੋ ਵੀ ਪ੍ਰਬੰਧ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਹੋ ਰਿਹਾ, ਪ੍ਰਬੰਧ ਬਹੁਤ ਵਧੀਆ ਹੋ ਰਿਹਾ। ਅਸੀਂ ਜਿਸ ਹੋਟਲ 'ਚ ਰਹਿ ਰਹੇ ਹਾਂ ਉਹ ਬਹੁਤ ਸ਼ਾਨਦਾਰ ਇੱਕ ਹੋਟਲ ਆ, ਅਤੇ ਜਿੱਥੇ ਖਾਣ ਪੀਣ ਦਾ ਸਭ, ਖਾਸ ਕਰਕੇ ਵੈਸ਼ਨੋ ਭੋਜਨ, ਵੈਜੀਟੇਰੀਅਨ ਫੂਡ ਵਗੈਰਾ ਸਭ ਕੁਛ ਵਧੀਆ ਮਿਲ ਰਿਹਾ। ਇਸ ਕਰਕੇ ਇਸ 'ਤੇ ਮਾੜਾ ਜਿਹਾ ਧੰਨਵਾਦ ਕਰਦੇ ਹਾਂ। ਇਸ ਤਰ੍ਹਾਂ ਸਾਨੂੰ ਦੱਸਿਆ ਗਿਆ ਵੀ ਕੱਲ੍ਹ ਨੂੰ ਅਸੀਂ ਸਵੇਰ ਨੂੰ 10 ਵਜੇ ਆਪਣੇ ਲਾਹੌਰ ਦੇ ਏਰੀਏ ਵਿੱਚ ਜਿਹੜੇ 5 ਸਾਡੇ ਬਹੁਤ ਇਤਿਹਾਸਿਕ ਗੁਰਦੁਆਰਾ ਸਾਹਿਬ ਆ, ਉਹਨਾਂ ਗੁਰਦੁਆਰਿਆਂ ਦੇ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ। ਅਤੇ ਉਹਨਾਂ ਦੇ ਵਿੱਚ ਉਹ ਗੁਰਦੁਆਰੇ ਦੇ ਦਰਸ਼ਨ ਕੱਲ੍ਹ ਨੂੰ ਕਰ ਰਹੇ ਹਾਂ, ਉਹਨਾਂ ਵਿੱਚ ਜੋ ਸਿੰਘਾਂ ਜਿਹੜੀਆਂ ਸਿੰਘੜੀਆਂ ਨੂੰ ਤਸੀਹੇ ਦਿੱਤੇ ਗਏ ਸੀ ਮੀਰ ਮਨੂ ਦੇ ਜ਼ਮਾਨੇ ਜੇਲ੍ਹ ਦੇ ਵਿੱਚ, ਉਹ ਗੁਰਦੁਆਰਾ ਸਾਹਿਬ ਸਾਨੂੰ ਮਹਿਸੂਸ ਹੋ ਰਿਹਾ ਵੀ ਸਾਡੇ ਵਾਸਤੇ ਜਦੋਂ ਜਾਵਾਂਗੇ ਉੱਥੇ ਸਾਨੂੰ ਬਹੁਤ ਇਮੋਸ਼ਨਲ, ਅਸੀਂ ਕੁਦਰਤੀ ਅਸੀਂ ਭਾਵਕ ਹੋਵਾਂਗੇ, ਕਿਉਂਕਿ ਅਸੀਂ ਯਾਦ ਕਰਦੇ ਹਾਂ ਉਹਨਾਂ ਸਿੰਘੜੀਆਂ ਨੂੰ ਜਿਨ੍ਹਾਂ ਦੇ ਨਾਲ ਜਿਨ੍ਹਾਂ 'ਤੇ ਜ਼ੁਲਮ ਹੋਇਆ, ਪਰ ਫਿਰ ਵੀ ਉਹਨਾਂ ਗੁਰੂ ਮਹਾਰਾਜ ਦਾ ਭਾਣਾ ਮੰਨਿਆ। ਅਤੇ ਉਹਦੇ ਨਾਲ ਹੀ ਦੂਸਰਾ ਗੁਰਦੁਆਰਾ ਇੱਥੇ ਭਾਈ ਕਾਲੂ ਸਿੰਘ ਜੀ ਉਹਨਾਂ ਦਾ ਸ਼ਹੀਦ ਹੋਏ ਆ, ਅਤੇ ਫਿਰ ਤੀਸਰਾ ਗੁਰਦੁਆਰਾ ਜਿੱਥੇ ਗੁਰੂ ਰਾਮਦਾਸ ਚੌਥੇ ਪਾਤਸ਼ਾਹ ਜੀ, ਆਪਾਂ ਸਾਰੇ ਜਾਣਦੇ ਹਾਂ ਵੀ ਇੱਕ ਚੂਡਾ ਮੰਡੀ ਨਾਮ ਦਾ ਸਥਾਨ ਆ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋਇਆ, ਉਸ ਗੁਰਦੁਆਰਾ ਸਾਹਿਬ ਦਰਸ਼ਨ ਕਰਾਂਗੇ। ਅਤੇ ਫਿਰ 5ਵੇਂ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਸ ਸਥਾਨ 'ਤੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਸ ਗੁਰਦੁਆਰੇ ਦੇ ਅਸੀਂ ਦਰਸ਼ਨ ਕਰਨ ਜਾ ਰਹੇ ਹਾਂ।
ਅਤੇ ਅਖੀਰ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਜਿੱਥੇ ਉਹਦਾ ਸੰਸਕਾਰ ਕੀਤਾ ਗਿਆ ਉਸ ਸਥਾਨ ਵੀ ਅਸੀਂ ਵਿਜ਼ਿਟ ਦੇਖਣ ਜਾ ਰਹੇ ਹਾਂ ਅਤੇ ਗੁਰੂ ਮਹਾਰਾਜ ਕਿਰਪਾ ਕਰਨ ਅਤੇ ਇਹ ਸਾਡੇ ਇਹ ਜੋ ਅਸੀਂ ਦਰਸ਼ਨ ਕਰ ਰਹੇ ਹਾਂ ਇਹ ਜੋ ਅਸੀਂ ਅਰਦਾਸਾਂ ਵਿੱਚ ਅਸੀਂ ਇਹਨਾਂ ਗੁਰਦੁਆਰਿਆਂ ਦੇ ਇਤਿਹਾਸ ਦਾ ਨਾਮ ਲੈਂਦੇ ਸੀਗੇ ਸਾਨੂੰ ਉਹਨਾਂ ਗੁਰਦੁਆਰਿਆਂ ਦੇ ਦਰਸ਼ਨ ਕਰਨ ਦਾ ਜੋ ਮੌਕਾ ਮਹਾਰਾਜ ਨੇ ਦਿੱਤਾ ਇਹ ਸਾਡੇ ਜੀਵਨ ਵਾਸਤੇ ਹਮੇਸ਼ਾ ਵਾਸਤੇ ਸਾਡੀ ਸਹਾਇਕ ਸਾਡੀ ਮਾਨਸਿਕਤਾ ਸਾਡੇ ਦਿਲ ਵਿੱਚ ਰਹੇਗਾ ਅਤੇ ਮੈਂ ਸਾਰਿਆਂ ਦਾ ਜਿਨ੍ਹਾਂ ਨੇ ਪ੍ਰਬੰਧ ਕੀਤਾ ਉਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਸੰਗਤ ਜੀ ਇਸ ਵੇਲੇ ਜੋ ਸਿੱਖ ਜੋ ਜੱਥਾ ਆਇਆ ਇਹ ਘੁੰਮ ਰਿਹਾ ਰੀਗਾ ਬਾਜ਼ਾਰ ਦੇ ਵਿੱਚ ਲਾਹੌਰ ਸ਼ਹਿਰ ਦੇ ਵਿੱਚ ਮੇਨ ਮਾਰਕੀਟ ਹੈ ਜਿਹੜੀ ਸ਼ਾਮ ਨੂੰ ਮਾਰਕੀਟ ਲੱਗਦੀ ਹੈ 11-12 ਵਜੇ ਤੱਕ ਮੈਂ ਕੈਮਰਾ ਨਾਲ ਬੇਨਤੀ ਕਰਾਂਗਾ ਕਿ ਸਾਰੇ ਤੁਸੀਂ ਜਿੰਨੇ ਇੰਗਲੈਂਡ ਤੋਂ ਜਿੰਨੇ ਮਤਲਬ ਆਇਆ ਸਾਰਾ ਅਗਲਾ ਸ਼ੋਪਿੰਗ ਕਰ ਰਿਹਾ ਅਤੇ ਦੇਖੋ ਤੁਸੀਂ ਜਿਵੇਂ ਆਪਾਂ ਇੰਡੀਆ ਦੀਆਂ ਰੇਹੜੀਆਂ ਲੱਗਦੀਆਂ ਸੇਮ ਇਹ ਪਾਕਿਸਤਾਨ ਦਾ ਲਾਹੌਰ ਦਾ ਬਾਜ਼ਾਰ ਚੰਗਾ ਲੱਗਦਾ ਪਿਆ ਬਹੁਤ ਵਧੀਆ ਲੱਗਦਾ ਪਿਆ ਕਿ ਜੋ ਵੱਖ ਵੱਖ ਤਰ੍ਹਾਂ ਤਰ੍ਹਾਂ 16 ਤਰ੍ਹਾਂ ਦੇ ਖਾਣ ਵਾਲਾ ਫੂਡ ਬਹੁਤ ਪਿਆਰਾ ਔਰ ਲੋਕ ਖਾਦੇ ਨਾਲ ਕਿਆ ਬਾਤ ਸਟੈਂਡ ਦੇਖਦਾ ਪਿਆ ਇਹਦੇ ਨਾਲ ਨਾਲ ਤੁਸੀਂ ਹੁਣ ਕੱਪੜਾ ਦੇਖੋ ਤੁਸੀਂ ਬਹੁਤ ਵਧੀਆ ਔਰ ਸਸਤਾ ਔਰ ਵਧੀਆ ਕੱਪੜਾ ہمارے انگلینڈ سے آئے ہیں مہمان ہیں ان شاء اللہ جو خدمت ہم سے ادھر ہوگا ہم آپ کی خدمت کریں گے اور ہم آپ آئے مارکیٹ میں ٹھیک ہے کپڑوں کی مارکیٹ میں تو ان شاء اللہ ادھر ہمارے پاس اچھے اچھے سوٹ اور لون وغیرہ فینسی سوٹ لیڈیز گرم چائے ਇਹ ਪਾਕਿਸਤਾਨ ਦੀ ਜੋ ਰੀਗਾ ਬਾਜ਼ਾਰ ਦੀ ਗਰਮ ਚਾਹ ਜੀ ਇਹ ਤੁਸੀਂ ਦੇਖ ਰਹੇ ਕੋਈ ਕੋਈ ਖਾਸ ਇੰਗਲੈਂਡ ਦੁਨੀਆ ਨੇ ਯੂਰਪ ਨੇ ਦੇਖਣਾ ਵੱਖਰਾ ਕਰ ਸੇਵਾ ਕਰੀ ਥੈਂਕ ਯੂ ਵੈਰੀ ਮੱਚ ਤੁਸੀਂ ਕਹਿਤਾ ਨਾ ਛੱਕ ਲਿਆ ਤੁਸੀਂ ਕਹਿਤਾ ਛੱਕ ਲਿਆ ਇੱਥੇ ਤੁਹਾਨੂੰ ਮਿਲ ਕੇ ਜਾਣੇ ਦੇ ਰੰਗ ਬਿਰੰਗੇ ਕੱਪੜੇ ਬਹੁਤ ਵਧੀਆ ਟਿੱਕੀਆਂ ਵਾਲੇ ਦੇਖ ਸਕਦੇ ਹੋ ਤੁਸੀਂ ਸ਼ਾਮ ਦਾ ਟਾਈਮ ਤਕਰੀਬਨ 9 ਵਜ ਗਿਆ ਅਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਦੇ ਨਾਲ ਨਾਲ ਮੈਂ ਕਹਿੰਦਾ ਵੀਰ ਜੀ ਸਾਡੇ ਸਿਕਿਉਰਿਟੀ ਵਾਲੇ ਸਾਡੇ ਨਾਲ ਚੱਲ ਕੇ ਦਿੱਤੇ ਬਈ ਆਪਣਾ ਜਗ੍ਹਾ ਜਾਂਦਾ ਉੱਥੇ ਨਾਲ ਸਿਕਿਉਰਿਟੀ ਨਾਲ ਜਾਂਦੇ ਸ਼ੋਪਿੰਗ ਕਰਨੇ ਆਏ ਹੋ ਸ਼ੋਪਿੰਗ ਕਰਕੇ ਕਿਆ ਲੋਗੇ ਆਪ ਇੱਧਰ ਸੇ ਲੈਣੇ ਆਏ ਕਿਆ ਲੈਣੇ ਆ ਬੇਟੇ ਰੋਡ ਦੇ ਉੱਪਰ ਹੀ ਬਿਲਕੁਲ ਝੰਡੇ ਗੱਡੇ ਨੇ ਸਾਰੇ ਆਪਣੇ ਇੰਡੀਆ ਪਾਕਿਸਤਾਨ ਨੇ ਇਹ ਤਾਂ ਰੋਡ ਦੇ ਉੱਤੇ ਗੱਡੀਆਂ ਚਲਾਈਆਂ ਆ ਜਿਹੜੇ ਕਿੰਨੀਆਂ ਸੂਟ ਭਾਈ ਸਾਹਿਬ ਦੀਆਂ 3,500 ਦਾ ਵੇਚਨੇ ਆ ਚਲੋ ਬਹੁਤ ਵਾਲੇ ਤੁਸੀਂ ਸਟਾਕ ਕਰਦੇ ਬਹੁਤ ਧੰਨਵਾਦ ਸਾਡੇ ਦੇ 5-6 ਸੂਟ ਤੇ ਬਹੁਤ ਵਧੀਆ ਜੀ ਇਕੱਠਾ ਸੌਦਾ ਜੀ ਤੇ 5-6 ਸੂਟ ਇਕੱਠੇ ਲੈਣ ਵੇਖੋ ਬਾਕੀ ਹੁਣ ਕੀ ਕਹਿੰਦੇ ਔਰ ਸਾਡੇ ਜਿੰਨੇ ਜਥਾ ਆਇਆ ਪੂਰੀ ਸ਼ੋਪਿੰਗ ਕਰ ਰਿਹਾ ਔਰ ਇੱਥੇ ਪਾਕਿਸਤਾਨ ਦੇ ਜੋ ਸਾਈਸ ਮੁਲਕ ਦੀਆਂ ਬੱਚੀਆਂ ਵੀਰ ਨੇ ਬੀਬੀਆਂ ਉਹ ਵੀ ਸਾਰੇ ਸ਼ੋਪਿੰਗ ਕਰ ਰਹੇ ਬੜੀ ਖੁਸ਼ੀ ਵਾਲੀ ਗੱਲ ਨੇ ਬਹੁਤ ਵਧੀਆ ਇੱਕ ਰਾਤ ਦਾ ਟਾਈਮ ਹੈ ਅਤੇ ਉੱਥੇ 9:30 ਹੋ ਗਏ ਅਸੀਂ 10:30 ਵਜੇ ਵਾਪਸ ਜਾਣਾ ਅਤੇ ਮੈਂ ਕੈਮਰਾਮੈਨ ਕਹਾਂਗਾ ਥੋੜ੍ਹਾ ਜਿਹਾ ਆਈਏ ਆਪਾਂ ਹੋਰ ਵੀ ਕਿੱਡੀ ਵਧੀਆ ਮਾਮ ਮੈਂ ਕਹਿੰਦਾ ਦਿਨ ਚੜ੍ਹਿਆ ਹੈ ਤਾਂ ਟਾਈਮ ਰਾਤ ਦਾ ਔਰ ਬਹੁਤ ਵਧੀਆ ਲੋਕ ਲੈ ਸਮਾਨ ਖਰੀਦਾਇਆ ਖਰੀਦੋ ਖਰੀਦ ਕਰ ਰਹੇ ਨੇ ਰੋਜ਼ਿਆਂ ਕਰਕੇ ਸ਼ਾਮ 5 ਵਜੇ ਮਾਰਕੀਟ ਖੁੱਲ੍ਹੀ ਸੀ ਉਹ ਅਤੇ ਰਾਤ 12 ਵਜੇ ਤੱਕ ਮਾਰਕੀਟ ਚੱਲੀ
ਹੁਣ ਆਪਾਂ ਅੱਗੇ ਮੈਂ ਕੈਮਰਾ ਨੂੰ ਕਹੋ ਕਿ ਅੱਗੇ ਥੋੜ੍ਹਾ ਜਿਹਾ ਕਿਉਂ ਕਮਰਾ ਥੋੜ੍ਹਾ ਜਿਹਾ ਆਪਾਂ ਦਿਖਾ ਦਈਏ ਕੱਪੜੇ ਸਟਾਈਲਿੰਗ ਦੇਖੋ ਇਹ ਵੀਡੀਓ ਬੱਚਿਆਂ ਦੇ ਕੱਪੜੇ ਦਾ ਅਤੇ ਬਹੁਤ ਵਧੀਆ ਅਤੇ ਆਉਣ ਵਾਲੇ ਜਥੇ ਨੂੰ ਕਹਾਂਗਾ ਕਿ ਆ ਕੇ ਫਿਰ ਤੁਸੀਂ ਇਸ ਬਾਜ਼ਾਰ ਦੇ ਵਿੱਚੋਂ ਇਹ ਕੱਪੜਾ ਖਰੀਦੀਏ ਇਹ ਵੀ ਇੱਕ ਯਾਦਦਾਸ਼ਤ ਹੁੰਦੀ ਗੁਰੂ ਨਾਨਕ ਪਾਤਸ਼ਾਹ ਦੇ ਜਿੱਥੇ ਜਨਮ ਸਥਾਨ 'ਤੇ ਆਏ ਸੀ ਅਤੇ ਆਪਾਂ ਚੀਜ਼ਾਂ ਲੈ ਕੇ ਗਏ ਸੀ ਬਹੁਤ ਖੁਸ਼ੀ ਵਾਲੀ ਗੱਲ ਹੈ ਹੋਰ ਆਪਾਂ ਗਾਂਹ ਵੀ ਚੱਲ ਕੇ ਦੇਖਣੇ ਸ਼ੋਪਿੰਗ ਵੀ ਸਿੱਖ ਚੈਨਲ ਨੂੰ ਬਹੁਤ ਵਧੀਆ ਸਜੇ ਤਰੀਕੇ ਨਾਲ ਕਰਾਇਆ ਨਾਲ ਆਪਾਂ ਇੰਗਲੈਂਡ ਤੋਂ ਖਰੀਦਾਂਗੇ ਇੱਥੇ ਘੱਟ ਤੋਂ ਘੱਟ ਸਾਨੂੰ 25 ਪਾਉਂਡ ਦੀ ਫਰਾਕ ਮਿਲਣੀ ਹੈ ਬਹੁਤ ਵਧੀਆ ਬਹੁਤ ਸੋਹਣਾ ਲੱਗਦਾ ਠੀਕ ਹੈ ਜੀ ਵਧੀਆ ਰੇਟ ਛੋਟਾ ਬਹੁਤ ਵਧੀਆ ਰਹਿ ਗਿਆ ਕਿਹੜੀ ਥਾਂ ਜੀ ਬਰਮਿੰਗਮ ਤੋਂ ਜੀ ਜਨਾਬ ਨਹੀਂ ਪਰ ਕਿੱਥੇ ਤੋਂ ਸੋਨਾ ਲੈ ਗਿਆ ਨਹੀਂ ਸੌਦਾ ਆਪਾਂ ਚਾਚੀ ਲਾਇਆ ਜੀ ਖਰਚੇ ਕਰ ਰਹੇ ਸਾਡੇ ਕੋਲ ਮਾਸ਼ਾਅੱਲਾ ਪਾਕਿਸਤਾਨ ਨੂੰ ਉਠਾ ਕੇ ਜਾ ਰਹੇ ਨੇ ਮਹਿਮਾਨ ਤੁਸੀਂ ਖੁਸ਼ ਹੋ ਮਹਿਮਾਨ